ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਇਰੈਕਟਰ IIT ਐਜੂਕੇਸ਼ਨ ਐਂਡ ਇਮੀਗ੍ਰੇਸ਼ਨ ਪ੍ਰਾਈਵੇਟ ਲਿਮਿਟਡ। ਅੱਜ ਸਾਡੇ ਬਹੁਤ ਫੈਮਿਲੀ ਫਰੈਂਡਸ ਨੇ, ਉਹਨਾਂ ਦੇ ਬੇਟੇ ਦਾ ਵੀਜ਼ਾ ਆਇਆ, ਮਿਸਟਰ ਗੰਗਾ ਸਿੰਘ, ਐਂਡ ਇਹਦਾ ਵੀਜ਼ਾ ਯੋਰਕਵਿਲੇ ਯੂਨੀਵਰਸਿਟੀ ਟੋਰੋਂਟੋ ਕੈਂਪਸ ਦੇ ਵਿੱਚ ਆਇਆ ਹੈ। ਬੈਚਲਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਪ੍ਰੋਜੈਕਟ ਮੈਨੇਜਮੈਂਟ ਦੇ ਵਿੱਚ 3 ਈਅਰਸ ਡਿਗਰੀ ਪ੍ਰੋਗਰਾਮ ਹੈ, ਔਰ $10,000 ਦੀ ਨੂੰ ਸਕਾਲਰਸ਼ਿਪ ਮਿਲੀ ਹੈ। ਡੈਟ ਇਜ਼ ਰੀਅਲੀ ਹੈਲਪਫੁਲ, ਐਂਡ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਇਹਨਾਂ ਦੇ ਫੈਮਿਲੀ ਮੈਂਬਰਸ ਨੂੰ, ਭਾਈ ਸਾਹਿਬ ਤੁਹਾਨੂੰ ਵੀ, ਬੀਜੀ ਤੁਹਾਨੂੰ ਵੀ, ਕਿ ਸਾਡੇ 'ਤੇ ਭਰੋਸਾ ਕੀਤਾ। ਅਤੇ ਮੈਂ ਅੱਜ ਗੰਗਾ ਸਿੰਘ ਦੇ ਫਾਦਰ ਤੋਂ ਪੁੱਛਣਾ ਚਾਹੂੰਗਾ ਕਿ ਸਰ ਕਿਸ ਤਰ੍ਹਾਂ ਦਾ ਰਿਹਾ ਐਕਸਪੀਰੀਅੰਸ ਸਾਡੀ ਕੰਪਨੀ ਦੇ ਥਰੂ? ਵਧੀਆ ਲੱਗਾ ਤੁਹਾਨੂੰ? ਤੁਹਾਨੂੰ ਗਾਈਡੈਂਸ ਅੱਛੀ ਲੱਗੀ ਸਾਡੀ ਕੰਪਨੀ ਦੇ ਥਰੂ? ਅਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਈ ਹੋਵੇ? ਨੋ। ਠੀਕ ਹੈ ਸਰ, ਵੀਜ਼ਾ ਦੇ ਡਿਲੇ ਸੀਗਾ ਉਹ, ਚਲੋ ਓਵਰਆਲ ਸਾਰੇ ਪੰਜਾਬ ਦੇ ਵਿੱਚ ਵੀਜ਼ਾ ਡਿਲੇ ਚੱਲ ਰਹੇ ਸੀਗੇ ਕੈਨੇਡੀਅਨ ਐਮਬੈਸੀ ਵੱਲੋਂ, ਲੇਕਿਨ ਕਿਸੇ ਤਰ੍ਹਾਂ ਦਾ ਕੋਈ ਸਰਟੀਫਿਕੇਟ ਜਾਂ ਕੋਈ ਕਾਗਜ਼ ਇਸ ਤਰ੍ਹਾਂ ਦਾ ਜਿਹੜਾ ਤੁਹਾਨੂੰ ਲੱਗੇ ਵੀ ਇਹ ਨਹੀਂ ਹੋਣਾ ਚਾਹੀਦਾ ਸੀ, ਨਕਲੀ ਕੰਮ ਕੀਤਾ ਹੈ ਕੁਛ? ਨਹੀਂ ਸਰ, ਬਿਲਕੁਲ ਸਹੀ ਸੀ। ਗੁੱਡ ਮਾਰਨਿੰਗ ਐਵਰੀਵਨ, ਮਾਈ ਨੇਮ ਇਜ਼ ਗੰਗਾ ਸਿੰਘ ਐਂਡ ਆਈ ਐਮ ਫਰੋਮ ਫਗਵਾੜਾ। ਆਈ ਐਮ ਗੋਟ ਮਾਈ ਕੈਨੇਡਾ ਸਟੂਡੈਂਟ ਵੀਜ਼ਾ ਫਰੋਮ ਯੋਰਕਵਿਲੇ ਯੂਨੀਵਰਸਿਟੀ ਕੈਨੇਡਾ ਇਨ ਬੈਚਲਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਵਿਦ ਦ ਗ੍ਰੇਟ ਐਫਰਟਸ ਆਫ ਬਲਪ੍ਰੀਤ ਸਰ ਐਂਡ ਕਵਿਤਾ ਮੈਮ, ਡਾਇਰੈਕਟਰ ਆਫ IITE ਇਮੀਗ੍ਰੇਸ਼ਨ। ਸੋ ਆਈ ਐਮ ਵੈਰੀ ਥੈਂਕਫੁਲ ਟੂ ਬੋਥ ਸਰ ਐਂਡ ਮੈਮ, ਐਂਡ ਆਈ ਰਿਕੁਐਸਟ ਮਾਈ ਰਿਲੇਟਿਵਸ ਐਂਡ ਫਰੈਂਡ, ਪਲੀਜ਼ ਟੇਕ ਦ ਗਾਈਡੈਂਸ ਫਰੋਮ ਬਲਪ੍ਰੀਤ ਸਰ ਐਂਡ ਕਵਿਤਾ ਮੈਮ, ਐਂਡ ਇੰਜੋਏ ਯੂਅਰ ਬ੍ਰਾਈਟ ਫਿਊਚਰ। ਥੈਂਕ ਯੂ। ਸੋ ਦੋਸਤੋ, ਅਗਰ ਤੁਸੀਂ ਸਹੀ ਤਰੀਕੇ ਨਾਲ ਸਹੀ ਗਾਈਡੈਂਸ ਲੈ ਕੇ ਅਗਰ ਤੁਸੀਂ ਕੈਨੇਡਾ ਪਹੁੰਚਣਾ ਚਾਹੁੰਦੇ ਹੋ ਤਾਂ ਹੇਠ ਲਿਖੇ ਨੰਬਰਾਂ 'ਤੇ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਸਾਡੇ ਵਟਸਐਪ ਨੰਬਰ ਆ ਰਹੇ ਹੈ, ਯੂਟਿਊਬ ਚੈਨਲ 'ਤੇ ਕੰਟੈਕਟ ਕਰ ਸਕਦੇ ਹੋ, ਫੇਸਬੁੱਕ 'ਤੇ ਕੰਟੈਕਟ ਕਰ ਸਕਦੇ ਹੋ। ਔਰ ਅਗਰ ਅੱਛੀ ਗਾਈਡੈਂਸ, ਅੱਛਾ ਕੋਰਸ, ਅੱਛਾ ਕਾਲਜ ਲੈ ਕੇ ਜਾਓਗੇ ਤਾਂ ਡੈਫੀਨੇਟਲੀ ਤੁਹਾਡਾ ਵੀਜ਼ਾ ਆਏਗਾ, ਜਿਸ ਤਰ੍ਹਾਂ ਅੱਜ ਗੰਗਾ ਸਿੰਘ ਦਾ ਵੀਜ਼ਾ ਆਇਆ। ਸੋ ਥੈਂਕਸ ਅ ਲੋਟ ਵਿਊਅਰਸ, ਥੈਂਕ ਯੂ। Thank you.